15ਵੀਂ ਕਹਾਣੀ ਵਾਅਦੇ ਦਾ ਦੇਸ਼। ਆਖਰੀ ਚ ਹੁਣ ਸਹਿ ਵਕਤ ਆਈ ਗਿਆ ਥਾ ਕਿ ਇਜ਼ਰਾਈਲੀ ਲੋਕ ਵਾਅਦੇ ਦੇ ਦੇਸ਼ ਚ ਜਾਈ ਸਕਣ। ਇਸ ਦੇਸ਼ ਚ ਇੱਕ ਈਰੋਹੋ ਸ਼ਹਿਰ ਥਾ, ਇਸ ਦੀ ਸੁਰੱਖਿਆ ਤਾਈ ਇਸ ਦੇ ਚੋਨੀ ਪਾਸੇ ਮਜ਼ਬੂਤ ਦੀਵਾਰਾਂ ਥੀਆਂ। ਯਹੋਸ਼ਮਤ ਇਸ ਸ਼ਹਿਰ ਚ ਦੂ ਬੇਟੀਆਂ ਜੋ ਗੱਲਿਆ। ਇਸ ਸ਼ਹਿਰ ਚ ਇੱਕ ਰਹਾਬ ਨਾਏ ਦੀ ਇੱਕ ਵੈਸਿਆ ਰਹਿੰਦੀ ਥੀ। ਤਿੰਨੇ ਇਹਨਾਂ ਦੂ ਬੇਟੀਆਂ ਜੋ ਆਪਣੇ ਘਰੇ ਚ ਲਗਾਈ ਲਿਆ, ਕਨੇ ਤਿਨਾਂ ਦੀ ਨੱਠਣੇ ਦੀ ਮਦਦ ਕੀਤੀ, ਕਜੋ ਕਿ ਸਹਿ ਪਰਮਾਤਮੇ ਪਰ ਵਿਸ਼ਵਾਸ ਕਰਦੀ ਥੀ। ਤਿਨਾਂ ਕਸਮ ਖਾਧੀ ਕਿ ਇਜ਼ਰਾਈਲੀ ਲੋਕ ਜਾਲੂ ਇਰੋਹੋ ਸ਼ਹਿਰ ਜੋ ਨਾਸ ਕਰ ਗਏ, ਤਾਲੂ ਰਹਾਬ ਕਨੇ ਇਸ ਦੇ ਪਰਿਵਾਰ ਦੀ ਰਕਸ਼ਾ ਕਰ ਗਏ। ਇਜ਼ਰਾਈਲੀ ਲੋਕਾਂ ਵਾਅਦੇ ਦੇ ਦੇਸ਼ ਜਾਣੇ ਤਾਈ ਯਰਦਨ ਨਦੀ ਪਾਰ ਕਰਨਾ ਪੌਣੀ ਥੀ। ਪਰਮਾਤਮਾ ਯਹੋਸ਼ੂਆ ਨੇ ਗਲਾਇਆ, ਯਾਚਕਾਂ ਜੋ ਪਹਿਲਾਂ ਜਾਣ ਦੇ, ਜਾਲੂ ਯਾਚਕਾਂ ਨਦੀਆਂ ਚ ਆਪਣੇ ਪੈਰ ਰੱਖੇ ਤਾਂ ਪਾਣੀ ਥਮੀ ਗਿਆ। ਇਸ ਤੋਂ ਬਾਅਦ ਇਜ਼ਰਾਈਲੀ ਲੋਕ ਨਦੀਆਂ ਦੀ ਪਾਰਲੀ ਤਰਫ ਸੁੱਕੀਆਂ ਜ਼ਮੀਨਾਂ ਪਰ ਜਾਈ ਸਕਣ। ਜਾਲੂ ਸਾਰੇ ਇਜ਼ਰਾਈਲੀ ਲੋਕਾਂ ਯਰਦਨ ਨਦੀਆਂ ਜੋ ਪਾਰ ਕਰੀ ਲਿਆ, ਤਾਲੂ ਪਰਮਾਤਮਾ ਯਹੋਸ਼ੂਆ ਨੇ ਗਲਾਇਆ ਕਿ ਇਰੋਹ ਸਹਿਰੇ ਪਰ ਹਮਲਾ ਕਰਨੇ ਜੋ ਤਿਆਰ ਰਿਹਾ, ਅਪਰ ਸਹਿ ਮਜ਼ਬੂਤ ਨਗਰ ਥਾ। ਪਰਮਾਤਮਾ ਤਿੰਨਾਂ ਲੋਕਾਂ ਨੇ ਗਲਾਇਆ ਕਿ ਯਾਜਕਾਂ ਕਨੇ ਸੈਨਿਕਾਂ ਜੋ 6 ਦਿਨ ਚੋਨੀ ਪਾਸੇ ਚੱਕਰ ਲਗਾਉਣਾ ਹੈ। ਯਾਜਕਾਂ ਕਨੇ ਸੈਨਿਕਾਂ ਤੀਆਂ ਹੀ ਕੀਤਾ। ਫਿਰੀ 7ਵੇਂ ਦਿਨ ਇਜ਼ਰਾਈਲੀ ਲੋਕਾਂ ਤੇ ਸਹਿਰੇ ਦੇ ਚੋਨੀ ਪਾਸੇ 7 ਵਾਰੀ ਹੋਰ ਚੱਕਰ ਲਗਾਏ। ਜਾਲੂ ਸਹਿ ਸਹਿਰੇ ਦੇ ਚੋਨੀ ਪਾਸੇ ਚੱਕਰ ਲਗਾ ਦੇ ਥੇ, ਤਾਲੂ ਯਾਜਕਾਂ ਆਪਣੀਆਂ ਤਰੂਈਆਂ ਬਜਾਈਆਂ, ਕਨੇ ਸੈਨਿਕਾਂ ਜੋਰੇ ਨੇ ਚਿਲਾ ਦੇ ਥੇ। 7ਵਾਂ ਚੱਕਰ ਲਗਾਉਣੇ ਦੇ ਬਾਅਦ ਇਰੋ ਸਹਿਰੇ ਦੀ ਦੀਵਾਰ ਚੋਨੀ ਪਾਸਿਆਂ ਤੇ ਡਹੀ ਗਈ। ਤਾਲੂ ਇਜ਼ਰਾਈਲੀ ਲੋਕਾਂ ਪਰਮਾਤਮੇ ਦੇ ਹੁਕਮੇ ਮੁਤਾਬਕ ਜਿਹੜਾ ਕੁਛ ਇਸ ਸਹਿਰੇ ਚ ਥਾ ਸਭ ਕੁਛ ਨਾਸ ਕਰੀ ਦਿੱਤਾ। ਤਿਨਾਂ ਸਿਰਫ ਰਾਹਬ ਕਨੇ ਇਸ ਦੇ ਪਰਿਵਾਰੇ ਜੋ ਛੱਡੀ ਦਿੱਤਾ, ਕਜੋ ਕਿ ਸਹਿ ਇਜ਼ਰਾਈਲੀ ਲੋਕਾਂ ਚ ਸ਼ਾਮਿਲ ਹੋਈ ਗਏ। ਜਾਲੂ ਕਨਾਨ ਦੇਸ਼ ਚ ਰਹਿਣੇ ਵਾਲੇ ਦੋਵਾਂ ਲੋਕਾਂ ਸੁਣਿਆ ਕਿ ਇਜ਼ਰਾਈਲੀ ਲੋਕਾਂ ਇਰੋਹ ਸਹਿਰੇ ਜੋ ਨਾਸ ਕਰੀ ਦਿੱਤਿਆ ਹੈ, ਤਾਂ ਸਹਿ ਬੜੇ ਡਰੀ ਗਏ। ਪਰਮਾਤਮਾ ਇਜ਼ਰਾਈਲੀ ਲੋਕਾਂ ਜੋ ਹੁਕਮ ਦਿੱਤਿਆ ਥਾ ਕਿ ਕਨਾਨ ਦੇਸ਼ ਚ ਰਹਿਣੇ ਵਾਲੀ ਕਿਸੇ ਵੀ ਜਾਤੀ ਕਨੇ ਯਾਰੀ ਦੋਸਤੀ ਮਤ ਕਰਨਾ, ਅਪਰ ਕਨਾਨ ਦੇਸ਼ ਚ ਰਹਿਣੇ ਵਾਲੇ ਇੱਕ ਟੋਲੀ ਜਿਹੜੀ ਗਿਬੋਨੀ ਜਾਤੀ ਕਹਿਲਾਂਦੀ ਹੈ, ਤਿਨਾਂ ਯਹੋਸ਼ੂਆ ਸੋਗੀ ਝੂਠ ਗਲਾਇਆ ਕਿ ਆਹਾਂ ਦੂਰ ਦੇਸ਼ ਦੇ ਰਹਿਣੇ ਵਾਲੇ ਹਨ। ਤਿਨਾਂ ਯਹੋਸ਼ੂਆ ਨੇ ਗਲਾਇਆ ਕਿ ਤੁਹਾਂ ਆਹਾਂ ਨੇ ਯਾਰੀ ਦੋਸਤੀ ਬਣਾਈ ਲਿਆ, ਅਪਰ ਯਹੋਸ਼ੂਆ ਕਨੇ ਇਜ਼ਰਾਈਲੀ ਲੋਕਾਂ ਪਰਮਾਤਮੇ ਤੇ ਨਹੀਂ ਪੁੱਛਿਆ ਕਿ ਸਹਿ ਗਿਬੋਨੀ ਲੋਕ ਉੱਥੋਂ ਤੇ ਹਨ। ਤਿੰਨੀ ਤਿੰਨਾਂ ਲੋਕਾਂ ਸੋਗੀ ਯਾਰੀ ਦੋਸਤੀ ਲਗਾਈ ਲਈ। 30 ਦਿਨਾਂ ਬਾਅਦ ਇਜ਼ਰਾਈਲੀ ਲੋਕਾਂ ਜੋ ਪਤਾ ਲੱਗਾ ਕਿ ਗਿਬੋਨੀ ਲੋਕ ਕਨਾਨ ਦੇਸ਼ ਚ ਹੀ ਰਹਿੰਦੇ ਹਨ, ਸਹਿ ਬੜੇ ਗੁੱਸੇ ਹੋਈ ਗਏ, ਕਜੋ ਕਿ ਗਿਬੋਨੀ ਲੋਕ ਤਿੰਨਾਂ ਜੋ ਧੋਖਾ ਦਿੱਤਿਆ ਥਾ, ਅਪਰ ਇਜ਼ਰਾਈਲੀ ਲੋਕਾਂ ਗਿਬੋਨੀ ਲੋਕਾਂ ਸੋਗੀ ਯਾਰੀ ਦੋਸਤੀ ਬਣਾਈ ਰੱਖੀ, ਕਜੋ ਕਿ ਸਹਿ ਪਰਮਾਤਮੇ ਸਾਹਮਣੇ ਬਣਾਈ ਥੀ। ਤਾਲੂ ਕੁਛ ਵਕਤੇ ਬਾਅਦ ਕਨਾਨ ਦੇਸ਼ ਚ ਰਹਿਣੇ ਵਾਲੇ ਦੂਏ ਲੋਕ ਕਨੇ ਇਮੋਰੀ ਲੋਕਾਂ ਦੇ ਰਾਜਿਆਂ ਸੁਣਿਆ ਕਿ ਗਿਬੋਨੀ ਲੋਕਾਂ ਇਜ਼ਰਾਈਲੀ ਲੋਕਾਂ ਸੋਗੀ ਯਾਰੀ ਦੋਸਤੀ ਲਗਾਈ ਲਈ ਹੈ। ਇਸ ਤਾਈ ਤਿਨਾਂ ਆਪਣੀਆਂ ਆਪਣੀਆਂ ਸੈਨਾ ਜੋ ਕਿੱਠਾ ਕੀਤਾ, ਕਨੇ ਇੱਕ ਵੱਡੀ ਸੈਨਾ ਬਣਾਈ, ਕਨੇ ਗਿਬੋਨ ਲੋਕਾਂ ਪਰ ਹਮਲਾ ਕਰੀ ਦਿੱਤਾ। ਗਿਬੋਨੀ ਲੋਕਾਂ ਯਹੋਸ਼ੂਆ ਜੋ ਸੰਦੇਸ਼ਾ ਗੱਲਿਆ ਕਿ ਆਹਾਂ ਦੀ ਮਦਦ ਕਰ, ਇਸਾ ਗੱਲਾਂ ਜੋ ਸੁਣੀ ਕਰੀ ਯਹੋਸ਼ੂਆ ਇਜ਼ਰਾਈਲੀ ਸੈਨਾ ਜੋ ਇਕੱਠਾ ਕੀਤਾ, ਕਨੇ ਗਿਬੋਨੀ ਲੋਕਾਂ ਅੱਲੀ ਪੁੱਜਣੇ ਤਾਈ ਪੂਰੀ ਰਾਤ ਚੱਲੇ। ਵਿਆਗਾ ਪੁੱਜੀ ਕਰੀ ਤਿਨਾਂ ਐਮੋਰੀ ਸੈਨਾ ਜੋ ਹੈਰਾਨ ਕਰੀ ਦਿੱਤਾ, ਕਨੇ ਤਿਨਾਂ ਪਰ ਹਮਲਾ ਕਰੀ ਦਿੱਤਾ। ਇਸ ਦਿਨ ਪਰਮਾਤਮਾ ਇਜ਼ਰਾਈਲੀ ਲੋਕਾਂ ਤਾਈ ਲੜਿਆ,
ਤਿੰਨੀ ਐਮੋਰੀ ਲੋਕਾਂ ਜੋ ਉਲਝਣਾਂ ਚ ਪਾਈ ਦਿੱਤਾ। ਕਨੇ ਪਰਮਾਤਮਾ ਵੱਡੇ ਵੱਡੇ ਸਨੈਟੇ ਸੱਟੀ ਕਰੀ ਐਮੋਰੀ ਲੋਕਾਂ ਜੋ ਮਾਰੀ ਦਿੱਤਾ। ਪਰਮਾਤਮਾ ਅੰਮ੍ਰਿਤ ਚ ਸੂਰਜ ਜੋ 21 ਜਗ੍ਹਾ ਪਰ ਰੋਕੀ ਦਿੱਤਾ ਤਾਂ ਜੇ ਇਜ਼ਰਾਈਲੀ ਲੋਕਾਂ ਅਲੀ ਐਮੋਰੀ ਲੋਕਾਂ ਜੋ ਹਰਾਣੇ ਤਾਈ ਜ਼ਿਆਦਾ ਵਕਤ ਮਿਲੀ ਸਕੇ। ਇਸ ਦਿਨ ਪਰਮਾਤਮਾ ਇਜ਼ਰਾਈਲੀ ਲੋਕਾਂ ਜੋ ਇੱਕ ਵੱਡੀ ਜੀਤ ਦੇਣੇ ਚ ਤਿਨਾਂ ਦੀ ਮਦਦ ਕੀਤੀ। ਜਾਲੂ ਪਰਮਾਤਮਾ ਐਮੋਰੀ ਸੈਨਾ ਜੋ ਹਰਾਈ ਦਿੱਤਾ ਤਾਲੂ ਮਤੇ ਕਨਾਨੀ ਲੋਕਾਂ ਦਾ ਦਲ ਕਿੱਠਾ ਹੋਇਆ। ਕਨੇ ਤਿਨਾਂ ਇਜ਼ਰਾਈਲੀ ਲੋਕਾਂ ਪਰ ਹਮਲਾ ਕਰੀ ਦਿੱਤਾ। ਯਹੋਸ਼ੂ ਕਨੇ ਇਜ਼ਰਾਈਲੀ ਲੋਕਾਂ ਵੀ ਤਿਨਾਂ ਪਰ ਹਮਲਾ ਕਰੀ ਦਿੱਤਾ। ਕਨੇ ਤਿਨਾਂ ਜੋ ਵੀ ਮਾਰੀ ਦਿੱਤਾ। ਇਸਾ ਲੜਾਈ ਤੇ ਬਾਅਦ ਪਰਮਾਤਮਾ ਇਜ਼ਰਾਈਲੀ ਲੋਕਾਂ ਜੋ ਸਾਰਾ ਦੇਸ਼ ਦੇ ਦਿੱਤਾ, ਜਿਸ ਦਾ ਦੇਣੇ ਦਾ ਵਾਅਦਾ ਤਿਨਾਂ ਦੇ ਪੂਰਵਜਾਂ ਸੋਗੀ ਕੀਤਾ ਥਾ। ਕਨੇ ਸਹਿ ਇਸ ਦੇਸ਼ ਚ ਅਧਿਕਾਰੀ ਬਣੀ ਨੇ ਰਹਿਣਾ ਲੱਗੇ। ਤਾਲੂ ਪਰਮਾਤਮਾ ਇਜ਼ਰਾਈਲ ਜੋ ਜਿਸਦੇ ਸਾਰੇ ਲੋਕਾਂ ਜੋ ਸ਼ਾਂਤੀ ਦਿੱਤੀ। ਜਾਲੂ ਯਹੋਸ਼ੂ ਜਬਰਾ ਹੋਈ ਗਿਆ ਤਾਲੂ ਤਿੰਨੀ ਸਾਰੇ ਇਜ਼ਰਾਈਲੀ ਲੋਕਾਂ ਜੋ ਕਿੱਠਾ ਕੀਤਾ। ਤਾਲੂ ਯਹੋਸ਼ੂ ਮੈਂ ਇਜ਼ਰਾਈਲੀ ਲੋਕਾਂ ਜੋ ਸਹਿ ਵਾਅਦਾ ਯਾਦ ਕਰਵਾਇਆ ਜਿਹੜਾ ਤਿਨਾਂ ਪਰਮਾਤਮਾ ਸੋਗੀ ਸੀਨੇ ਪਹਾੜੇ ਪਰ ਕੀਤਾ ਥਾ ਕਿ ਸਹਿ ਇਸ ਵਾਅਦੇ ਦਾ ਪਾਲਨ ਕਰਨ। ਇਜ਼ਰਾਈਲੀ ਲੋਕਾਂ ਵਾਅਦਾ ਕੀਤਾ ਕਿ ਸਹਿ ਪਰਮਾਤਮਾ ਦੇ ਸਾਹਮਣੇ ਇਮਾਨਦਾਰ ਬਣੀ ਰਹਿਣਗੇ ਕਨੇ ਇਸਦੇ ਹੁਕਮਾਂ ਦਾ ਪਾਲਨ ਕਰਗੇ।